सोहंग महाराज शेर सिंह विष्णु भगवान दी है। मेरे प्यारे देशवासियों, पड़ोसियों, सबको नमस्कार। अपने आत्मा की आवाज और अपना विचार यूट्यूब के थ्रू मैं आप दे अगे रख रहा। बेनती है हाथ जोड़ के कि असी कुछ न कुछ इस विचार नू सोचिए। पुलवामा तो बाद हिंदुस्तान और पाकिस्तान दे विच रिश्ते और गर्मा गर्मी हो गए सन। साडा पायलट पाकिस्तान दे हाथ विच आ गया सी, पर बड़ी खुशी हुई कि अज भी अमन पसंद लोग इस दुनिया विच है ने। एक प्लेयर की क्वालिटी वाकई प्लेयर की होंदी है, वो कई बार हारदा कई बार जीतदा है, पर वो बड़ा ब्रॉड माइंडेड होंदा है। पाकिस्तान के प्रधानमंत्री ने एक बहुत बड़ी पीसफुल अमन की गल की थी कि जेडे जंग के कैदी होंदे ने उन्होंने 7-8 दिन के बजाय 24 घंटे च वापस कर दिता। शाबाश, ऐसे अमन पसंद लोग जो जी और जीने दो दे विचार नाल रहिंदे ने। साडा हिंदुस्तान विच भी मंत्री सारे उहदे वर्कराफ होंदे ने, पर नवजोत सिंह सिद्धू ने एक कदम अगे उठाया और आर पार दोनों तरफ प्लेयर ने, बड़ी खुशी की गल है। ये दोए अमन की गल कर रहे ने, उन्हें करतारपुर सतगुरु नानक दा वो खुला दिता। इन्हें प्यार मुहब्बत विच अमन की गल की, साडा पायलट 24 घंटे दे विच वापस कर दिता। अगर इस तरह के साडे विचार दोनों तरफ हो जाए, हिंदुस्तान की पब्लिक और पाकिस्तान की पब्लिक दोए भाई ने, भाई दोनों का बहुत प्यार है, दोनों एक दूसरे नाल मिलना चाहते हैं, दोनों एक दूसरे को गले लगना चाहते हैं। जब सारी वर्ल्ड आपस में मिलती है तो असी क्यों नहीं मिल सकते। हिंदू मुस्लिम दोनों इंसान ने, इंसानियत सब तो बड़ा धर्म है और इन्हों का आपस में बड़ा प्यार है। इस करके असी ये ना बिच कह लीए कि मंदिर तो मस्जिद की गल है, गुरुद्वारे तो चर्च की गल है। ये तो अलग अलग धर्म स्थान बनाए ने बह के रब नूं याद करने वास्ते। वैसे तो अं सारे ही बाबा आदम ते माई हवा दे औलाद हाँ। ये बट्टां साडे च पै गईआं ने और परमात्मा कहिंदा ये बट्टां सारियां कढ दिओ ते इक हो जाओ। ये बड़ी खुशी की गल है। एक दफा फिर कहने कि जिहड़ा पाकिस्तान के प्रधानमंत्री ने स्टैप लिया है वो वाकई अप्रीशिएटेबल है। इन्हां नूं वाकई वर्ल्ड का नोबल प्राइज मिलना चाहिए है कि जिन्होंने पीसफुल वास्ते पहला स्टेप लिया है। और साथ ही बार बार हुक्म भी बार बार बेनती कर रहे हैं कि भाई कोई भी गल बह हो सकती है, जंग का हल नहीं है, जदों मर्जी जिथे मर्जी बुलाओ बह के गल करिए। ऐसे प्रधानमंत्री बड़े सालों बाद बख्शिश होया पाकिस्तान नूं भी, ये गोल्डन मौका असीं इहदा फायदा उठाना चाहिए है। जिथे तक कश्मीर की गल है, कश्मीर दुनिया की सब तो सुंदर छोटी जी स्टेट है। ये ना कदे अंग्रेज़ों के अंडर रही, ना मुगलों के अंडर रही। इत्थे बादशाह राज करते सन और बड़े प्यार नाल रहिंदे सन। ये गल वक्री है कि 1947 विच जिन्हां ने और नेहरू ने हिंदुस्तान पाकिस्तान बना दिता अपनी खुर्सी वास्ते, और जिन्होंने अपने लालच वास्ते जम्मू कश्मीर पर अटैक कर दिता। जम्मू कश्मीर ने हिंदुस्तान को मदद मंगी क्योंकि छोटी स्टेट सी, फौजा कोल नहीं सी, पाकिस्तान पठान अगे बढ़ रहे सन, तो हिंदुस्तान को मदद मांगी। शुक्रगुजार हाँ हिंदुस्तान दे जिसने मौके पर मदद की थी। अपने सपा सलार फौजी भेज गए, स्टेट को बचाया। लेकिन महाराज जी ने उस वक्त एक छोटे जे आपस में शर्त रख दी,
ਉਸ ਸ਼ਰਤ ਦੇ ਉੱਪਰ ਸਾਈਨ ਕੀਤੇ ਦੋਵਾਂ ਨੇ ਕਿ ਹਿੰਦੁਸਤਾਨ ਦਾ ਡਿਫੈਂਸ ਹਮੇਸ਼ਾ ਵਾਸਤੇ ਹੋਏਗਾ, ਕਮਿਊਨੀਕੇਸ਼ਨ ਹੋਏਗਾ, ਕਰੰਸੀ ਹੋਏਗੀ, ਔਰ ਇੱਕ ਧਾਰਾ 370 ਲਾ ਦਿੱਤੀ ਕਿ ਮੇਰੀ ਸਟੇਟ ਵਿੱਚ ਅੱਜ ਤੱਕ PRC ਪਰਮਾਨੈਂਟ ਰੈਜੀਡੈਂਟ ਸਰਟੀਫਿਕੇਟ ਜਿਹੜਾ ਉਹ ਚੱਲਦਾ ਹੈ, ਇਹ ਚੱਲਦਾ ਰਹਿਣਾ ਚਾਹੀਦਾ। ਇਹ ਹਿੰਦੁਸਤਾਨ ਨੇ ਐਕਸੈਪਟ ਕੀਤਾ। ਉਸ ਵਾਅਦੇ ਤੋਂ ਨਾ ਜੰਮੂ ਕਸ਼ਮੀਰ ਨੇ ਮੁਕਰਨਾ ਹੈ ਅਤੇ ਨਾ ਹਿੰਦੁਸਤਾਨ ਨੇ ਮੁਕਰਨਾ ਚਾਹੀਦਾ ਹੈ। ਕਿ ਹੁਣ ਕਿਤੇ ਕਿਤੇ ਕਹਿ ਦਿੰਦੇ ਨੇ ਕਿ ਧਾਰਾ 370 ਖਤਮ ਕਰ ਦਿਓ। ਬਾਈ ਜਦ ਵਾਅਦਾ ਕੀਤਾ ਤਾਂ ਇਹਨੂੰ ਪੂਰਾ ਰਹਿਣ ਦਿਓ। ਅਗਰ ਇਹਨੂੰ ਖਤਮ ਕਰਨੇ ਆ ਤਾਂ ਇਹਦਾ ਸਭ ਤੋਂ ਜ਼ਿਆਦਾ ਨੁਕਸਾਨ ਜੰਮੂ ਨੂੰ ਹੁੰਦਾ, ਕਿਉਂਕਿ ਸ਼੍ਰੀਨਗਰ ਲੋਕ ਘੱਟ ਹੀ ਜਾਣਾ ਚਾਹੁੰਦੇ ਨੇ ਹਿੰਦੁਸਤਾਨ ਦੇ ਵੀ, ਅਤੇ ਲੇਹ ਨੂੰ ਵੀ ਨੁਕਸਾਨ ਹੁੰਦਾ ਹੈ। ਜਿਸ ਦਿਨ ਦੇ ਦਾਰਾ ਟੁੱਟ ਜਾ ਉਸ ਦਿਨ ਹਿੰਦੁਸਤਾਨ ਦੇ ਲੱਖਾਂ ਲੋਕ ਜਿਹੜੇ ਨੇ, ਚਾਹੇ ਉਹ ਬਿਹਾਰੀ ਹੋਣ, ਉੜੀਸਾ ਹੋਣ, ਜਿਹੜੇ ਬਾਕੀ ਵੀ ਲੋਕ ਹੋਣਗੇ, ਜੰਮੂ ਕਸ਼ਮੀਰ ਵਿੱਚ ਛੋਟੀ ਜਿਹੀ ਜਗ੍ਹਾ ਦੇ ਵਿੱਚ ਜ਼ਿਆਦਾ ਹੀ ਜ਼ਿਆਦਾ ਕੰਜੈਸਟਡ ਹੋ ਜਾਏਗਾ, ਔਰ ਜਿਹੜਾ ਅਮਨ ਹੈ ਔਰ ਖਰਾਬ ਹੋ ਜਾਏਗਾ। ਇਸ ਲਈ ਬੇਨਤੀ ਹੈ ਕਿ ਇਹਨੂੰ ਨਾ ਛੇੜਿਆ ਜਾਏ, ਪਿਆਰ ਮੁਹੱਬਤ ਨਾਲ ਜਿਹੜਾ ਵਾਅਦਾ ਕੀਤਾ ਹੈ ਉਹਨੂੰ ਪੂਰਾ ਨਿਭਾਇਆ ਜਾਏ। ਲੜਾਈ ਦੀ ਜੰਗ ਦੀ ਗੱਲ ਉਹ ਲੋਕ ਕਰਦੇ ਨੇ ਜਿਨ੍ਹਾਂ ਨੇ 1947 ਦਾ ਗਦਰ ਨਹੀਂ ਦੇਖਿਆ। ਸਾਡੇ ਬਜ਼ੁਰਗ ਦੱਸਦੇ ਨੇ ਕਿ ਉਸ ਵਕਤ ਐਸਾ ਗਦਰ ਹੋਇਆ ਕਿ ਪਤੀ ਸਾਹਮਣੇ ਉਹਦੀ ਪਤਨੀ ਅਤੇ ਵੀਰ ਸਾਹਮਣੇ ਭੈਣਾਂ ਦੀ ਇੱਜ਼ਤ ਲੁੱਟੀ ਗਈ ਸੀ। ਵਿਚਾਰੀਆਂ ਔਰਤਾਂ ਦੇ ਸਿਰ ਕੱਟ ਗਏ, ਉਹਨਾਂ ਦੇ ਪਰਾਂਦੇ ਜੰਗਲ 'ਚ ਦਰੱਖਤਾਂ ਨਾਲ ਬੱਧੇ ਗਏ ਸਨ, ਬੱਚਿਆਂ ਨੂੰ ਦਰੱਖਤਾਂ ਨਾਲ ਕਿੱਲ ਮਾਰ ਦਿੱਤੇ ਗਏ ਸਨ। ਉਹ ਭਿਆਨਕ ਸਮਾਂ ਪਰਮਾਤਮਾ ਦੁਬਾਰਾ ਨਾ ਲਿਆਏ। ਉਸ ਤੋਂ ਬਾਅਦ ਬੇਸ਼ੱਕ ਜੰਗਾਂ ਹੋਈਆਂ ਨੇ, ਲੇਕਿਨ ਜੰਗ ਦਾ ਅਸਰ ਸਿਰਫ ਉਹਨਾਂ ਬਾਰਡਰ ਸਟੇਟਾਂ ਪਰ ਪੈਂਦਾ ਹੈ। ਜੰਮੂ ਕਸ਼ਮੀਰ ਹੋਇਆ, ਪੰਜਾਬ ਹੋਇਆ, ਅੱਗੇ ਜਿਹੜੀਆਂ ਵੀ ਬਾਰਡਰ ਸਟੇਟ ਨੇ, ਔਰ ਜੰਗ ਦਾ ਅਸਰ ਉਹਨਾਂ ਲੋਕਾਂ ਪਰ ਪੈਂਦਾ ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਪਤੀ, ਜਿਨ੍ਹਾਂ ਦੇ ਮਾਵਾਂ ਦੇ ਬੱਚੇ, ਬੱਚਿਆਂ ਦੇ ਡੈਡੀ ਫੌਜ ਵਿੱਚ ਨੇ, ਉਹ ਕਦੇ ਵੀ ਨਹੀਂ ਚਾਹੁੰਦੇ ਜੰਗ ਹੋ। ਇਸ ਕਰਕੇ ਵੀਰੋ, ਜੰਗ ਜਿਹੜੀ ਹੈ ਉਹ ਹੱਲ ਹੈ ਨਹੀਂ ਹੈ। ਇਸ ਕਰਕੇ ਬੇਨਤੀ ਹੈ ਕਿ ਜੰਗ ਤੋਂ ਜਿੰਨਾ ਬਚਿਆ ਜਾਏ, ਜਿੰਨਾ ਪੋਸਟਪੋਨ ਹੋ ਸਕੇ ਇੰਨਾ ਕੀਤਾ ਜਾ। ਅਗਰ ਹਿੰਦੁਸਤਾਨ ਪਾਕਿਸਤਾਨ ਜੰਗ ਨਾਲ ਲੜਦੇ ਉਹ ਨਾਲ ਲੜਨ, ਤਾਂ ਇਸ ਵਕਤ ਇੰਨੀ ਪ੍ਰੋਗਰੈਸ ਪਰ ਜਾ ਰਹੇ ਨੇ ਕਿ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਬਣ ਸਕਦੀ ਹੈ। ਔਰ ਜਿਹੜੇ ਸਾਡੇ ਡੋਮੈਸਟਿਕ ਸੜਕਾਂ ਨੇ, ਸਕੂਲ ਨੇ, ਹਸਪਤਾਲ ਨੇ, ਇਹਨਾਂ ਦੀ ਹਾਲਤ ਬਹੁਤ ਹੀ ਅੱਛੀ ਹੋ ਸਕਦੀ ਹੈ। ਸਾਡਾ ਕਰੋੜਾਂ ਅਤੇ ਅਰਬਾਂ ਦੇ ਹਿਸਾਬ ਨਾਲ ਰੁਪਇਆ ਡਿਫੈਂਸ ਵਿੱਚ ਖਰਚ ਹੋ ਰਿਹਾ ਹੈ। ਇੱਕ ਜਹਾਜ਼ 100 ਕਰੋੜ ਦਾ ਆਉਂਦਾ ਹੈ, ਇੱਕ ਪਾਇਲਟ ਕਿੰਨੇ 100 ਕਰੋੜ ਨਾਲ ਬਣਦਾ ਹੈ, ਔਰ ਜਿਹੜੇ ਬਰਬਾਦ ਹੁੰਦਾ ਤਾਂ ਕਿੰਨਾ ਨੁਕਸਾਨ ਹੁੰਦਾ ਹੈ। ਅਸੀਂ ਬਾਕੀ ਜਗ੍ਹਾ ਪ੍ਰੋਗਰੈਸ ਕਰੀਏ, ਉਸ ਤਰਫ ਦੇਖੀਏ, ਗਰੀਬੀ ਦੂਰ ਕਰੀਏ, ਲੋਕਾਂ ਦੇ ਦਿਲ ਜਿੱਤ ਲਈਏ, ਲੇਕਿਨ ਜੰਗ ਦੀ ਤਰਫ ਨਾ ਜਾਈਏ। ਵੀਰੋ, ਸਾਡਾ ਡਾਕਟਰ ਫਾਰੂਕ ਅਬਦੁੱਲਾ ਵਾਰ ਵਾਰ ਕਹਿੰਦਾ ਹੈ, ਔਰ ਬੜੇ ਅੱਛਾ ਸਟੈਪ ਕਹਿੰਦਾ ਹੈ, ਕਿ ਜੇਕਰ ਪਾਕਿਸਤਾਨ ਦੇ ਨਾਲ ਹੁਣ ਮੌਕਾ ਹੈ, ਉਹਨਾਂ ਦੀ ਪ੍ਰਾਈਮ ਮਿਨਿਸਟਰ ਨਾਲ ਵੀ ਗੱਲ ਕੀਤੀ ਜਾਵੇ। ਜਿਹੜੀ ਪ੍ਰੈਜੈਂਟ ਕੰਡੀਸ਼ਨ ਹੈ ਇਸ ਵਕਤ, ਜਿਹੜੀ 70 ਸਾਲ ਤੋਂ ਬਣੀ ਹੋਈ ਹੈ, ਉਹੀ ਜਿਹੜੀ ਸਾਡੀ ਲਾਈਨ ਆਫ ਕੰਟਰੋਲ ਜਿਹੜੀ ਹੈ ਮਨਾਵਰ ਤੋਂ ਗਲਗਿਤ ਤੱਕ, ਜਿੱਥੇ ਰੋਜ਼ ਹੀ ਬਿਮਾਰੀ ਹੋ ਰਹੀ ਹੈ, ਰੋਜ਼ ਬੰਬਾਰਡਮੈਂਟ ਹੁੰਦੀ ਹੈ, ਸਿਵਲੀਅਨ ਵਿਚਾਰੇ ਜਾਣਦੇ ਨੇ ਜਿਹੜੇ ਬਾਰਡਰ ਪਰ ਨੇ, ਉਹਨੂੰ ਐਕਚੁਅਲੀ ਲਾਈਨ ਆਫ ਕੰਟਰੋਲ ਬਣਾਈ ਜਾਏ, ਜਿਹਨੂੰ ਜਿਸ ਤਰ੍ਹਾਂ ਸਾਡੇ ਪਠਾਨਕੋਟ ਟੂ ਇਹ ਆਰਸਪੁਰਾ ਦੀ ਤਰਫ ਪਰ, ਇਹਨੂੰ ਹਿੰਦੁਸਤਾਨੀ ਬਾਰਡਰ ਕਹਿੰਦੇ ਨੇ। ਬ੍ਰਿਟਿਸ਼ ਟਾਈਮ ਪਰ ਵੀ ਇਹੀ ਬਾਰਡਰ ਸੀ, ਇਸੇ ਚਾਲੀ ਪਾਕਿਸਤਾਨ ਨਾਲ ਵੀ ਬਣਾ ਦਿੱਤੀ ਜਾ। ਬੜੀ ਖੁਸ਼ੀ ਦੀ ਗੱਲ ਹੈ, ਇਹ ਬੇਨਤੀ ਇਹਨੂੰ ਹੱਥ ਜੋੜ ਕੇ ਫਿਰ ਸਾਰਿਆਂ ਅੱਗੇ ਹੈ ਕਿ ਮਿਹਰਬਾਨੀ ਕਰਕੇ ਹਿੰਦੁਸਤਾਨ ਦੇ ਹੁਕਮਰਾਨ, ਪਾਕਿਸਤਾਨ ਦੇ ਹੁਕਮਰਾਨ, ਇਹ ਸਾਰੇ ਇਕੱਠੇ ਬੈਠਣ ਔਰ ਮਿਲ ਗਏ। ਜਿਸ ਤਰ੍ਹਾਂ ਸ਼ਿਮਲਾ ਸਮਝੌਤਾ ਹੋਇਆ ਹੈ ਕਿ ਤੀਸਰੇ ਦੀ ਸਾਨੂੰ ਜ਼ਰੂਰਤ ਹੀ ਨਹੀਂ ਹੈ, ਅਸੀਂ ਆਪਸ ਵਿੱਚ ਦੋਨੋਂ ਮਿਲ ਗਏ ਅਤੇ ਇੱਕ ਸਮਝੌਤਾ ਕਰ ਸਕਦੇ ਹਾਂ ਪਿਆਰ ਮੁਹੱਬਤ ਨਾਲ। ਜੰਮੂ ਕਸ਼ਮੀਰ ਦਾ ਮਸਲਾ ਵੀ ਹੱਲ ਹੋ ਸਕਦਾ ਹੈ, ਹਿੰਦੁਸਤਾਨ ਪਾਕਿਸਤਾਨ ਦਾ ਵੀ ਹੋ ਸਕਦਾ ਹੈ, ਇਹ ਖੂਨ ਖਰਾਬਾ ਬੰਦ ਹੋ ਸਕਦਾ ਹੈ, ਔਰ ਅਸੀਂ ਕਿਉਂ ਨਾ ਪਿਆਰ ਮੁਹੱਬਤ ਨਾਲ ਰਹੀਏ ਔਰ ਅੱਗੇ ਵਧੀਏ ਔਰ ਵਰਲਡ ਦੀ ਸਭ ਤੋਂ ਵੱਡੀ ਤਾਕਤ ਬਣਨ ਦਾ ਪ੍ਰਯਾਸ ਕਰੀਏ। ਇਹਨਾਂ ਲਫਜ਼ਾਂ ਨਾਲ ਦਾਸ ਵਾਰ ਵਾਰ ਬੇਨਤੀ ਕਰਦਾ ਹੈ, ਇਹ ਜਕਾਰਾ ਵੀ ਪਰਮਾਤਮਾ ਨੇ ਦਿੱਤਾ ਹੈ 3976 ਯੁਗਾਂ ਬਾਅਦ ਕਿ ਸਾਰੇ ਇੱਕ ਹੋ ਜਾਓ। ਅਤੇ ਇਸ ਕਰਕੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ